केंद्र सरकार दे वल्लों खेतीबाड़ी सुधार बिल पास किए जाने के बाद किसानों वल्लों बहुत रोस प्रदर्शन किए जा रहे हैं, पर सरकारा ते इसका कोई असर नहीं। हुण इस तो बाद राजनीतिक पार्टियां ने भी केंद्र सरकार के खिलाफ नुमाइश शुरू कर दी है। अज बटाला कांग्रेस दे वल्लों गांधी चौंक विच देश दे प्रधानमंत्री नरेंद्र मोदी का पुतला साड़िया गया। प्रदर्शनकारियों का कहना सी कि केंद्र सरकार ने खेतीबाड़ी सुधार बिल पास करके किसानों दे नाल धोखा किया है। एक खेतीबाड़ी सुधार बिल नहीं, किसान विरोधी बिल है। गुरदासपुर तो संसद सनी देओल जो 1,00,000 वोट गिनती नाल जित हासिल कर गए सन, उस सनी देओल दा 2.5 किलो दा हाथ सीधा किसानों दे सीने उत्ते पिया है। दूजे पासे पॉप स्टार दलेर मेहंदी वालों केंद्र सरकार की प्रशंसा की गई। इस दे बाद प्रदर्शनकारियों ने कहा कि दलेर मेहंदी नूं खेती बारे कुछ भी नहीं पता, पंजाब दे लोग इन्हां नूं माफ नहीं करनगे। वेखो अज जिहड़ा रोटी खांदा आ, जिहदे ढिड विच अनाज जांदा आ, वह हर दिल दुखी है, वह हर ढिड दुखी है, क्योंकि वह किसान जिहड़ा पुत्तां वांग बच्चियां वांग अपनी फसल पालदा आ, उहदे उत्ते एक आके ठप्पा ला दिंदा नरेंद्र मोदी अपनी कंपनियां दे राहीं, उन्हां अमीर घराणियां दे राहीं, ते उन्हां दी लुट खसुट जिहड़ी आ असिधे तौर पर उन्हें शुरू कर दी आ। और हर मैं समझना कि पंजाब का ही नहीं, पूरे हिंदुस्तान का हर वो शख्स जिहड़ा है रोटी खांदा है, अनाज खांदा है, वो किसानों के नाल है। इस करके अज कांग्रेस सरकार जिहड़ी है, कांग्रेस पार्टी जिहड़ी आ, राहुल गांधी जी दिशा निर्देश हेठ, सोनिया गांधी जी के दिशा निर्देश हेठ, पंजाब दे विच साडे प्रधान सुनील जाखड़ जी के दिशा निर्देश अज पंजाब विच प्रोटेस्ट कर रही है। आने वाले समय के हर हीला वसीला किया जाएगा, किसानों के नाल खड़े हो रहन दा असी वादा करते हैं। तो जे किते ऑर्डिनेंस रद्द नहीं किया जाता, फिर अगला एक्शन आवाम जिहड़ी है उस च बहुत ताकत है। आवाम ही सरकारां बनाउंदी, आवाम ही पलटाउंदी है। अज आवाम दे हाथ विच गल आ, जनता दे हाथ विच गल आ, किसानां दे हाथ विच गल आ, क्योंकि 82% किसानी दे उत्ते निर्भर ने। अज जे किसान मरदा है तो उहदे नाल गरीब जिहड़ा खेतां विच काम करदा उह वी मरदा आ, जिहड़ा मंडियां विच काम करदा उह वी मरदा आ। तो मेरे ख्याल नाल जिहड़े 90% लोग एक पासे हो जांदे ने, तां 10% जिहड़े नरेंद्र मोदी वर्गे अड़ियल सुभाअ दे जिहड़े ने, उहनां नूं लाउण लग्गियां जनता मिंट नहीं लाऊगी। ਕਿਸਾਨਾਂ ਵੱਲੋਂ ਜਦੋਂ ਅਜੇ ਬਿੱਲ ਸੈਂਟਰ ਗਵਰਨਮੈਂਟ ਵੱਲੋਂ ਜਦੋਂ ਬਿੱਲ ਪਾਸ ਨਹੀਂ ਸੀ ਹੋਇਆ ਤਾਂ ਕਿਸਾਨਾਂ ਵੱਲੋਂ ਬੜੇ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤੇ ਜਾ ਰਹੇ ਸੀ। ਕਿਆ ਹੁਣ ਲੱਗਦਾ ਹੈ ਕਿ ਹਜੇ ਹੁਣ ਤਾਂ ਬਿੱਲ ਪਾਸ ਹੋ ਗਿਆ, ਕਿ ਰੱਦ ਹੋਏਗਾ? ਬਿਲਕੁਲ ਰੱਦ ਹੋਊਗਾ, ਔਰ ਇਹਨੂੰ ਰੱਦ ਕਰਨਾ ਪਊਗਾ। ਉਸ ਸਮੇਂ ਉਹਨੂੰ ਲੱਗਦਾ ਸੀਗਾ ਨਰਿੰਦਰ ਮੋਦੀ, ਕਿਉਂਕਿ ਸਾਡੀ ਇੱਕ ਇੱਥੇ ਕਿਸਾਨਾਂ ਦਾ ਹਤੈਸ਼ੀ ਮੰਨ ਰਹੀ ਆ ਅਕਾਲੀ ਪਾਰਟੀ ਜਿਹੜੀ ਆ, ਆਪਣੇ ਆਪ ਨੂੰ ਕਿਸਾਨ ਦਾ ਹਤੈਸ਼ੀ ਮੰਨਦੇ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਕਿਸਾਨੀ ਸਾਡੀ ਪਾਰਟੀ ਆ, ਉਹ ਉਹਨਾਂ ਦੇ ਨਾਲ ਖਲੋਤੇ ਸੀਗੇ। ਲੇਕਿਨ ਜਦੋਂ ਹੁਣ ਪਤਾ ਲੱਗ ਗਿਆ ਵੀ ਕਿਸਾਨ ਤੁਰ ਪਏ ਨੇ ਸਿੱਧੇ ਤੌਰ 'ਤੇ, ਚਾਹੇ ਉਹ ਅਕਾਲੀ ਦਲ ਦੇ ਨੇ, ਚਾਹੇ ਉਹ ਕਾਂਗਰਸ ਦੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਜੁੜੇ ਨੇ, ਅੱਜ ਜਦੋਂ ਕਿਸਾਨ ਨੂੰ ਪਤਾ ਲੱਗਾ ਆ ਕਿ ਮੇਰੇ ਹੱਕ ਦੇ ਉੱਤੇ ਡਾਕਾ ਮਾਰ ਰਿਹਾ ਆ, ਤਾਂ ਅੱਜ ਪਾਰਟੀਆਂ ਜਿਹੜੀਆਂ ਨੇ ਮਜਬੂਰ ਹੋ ਗਈਆਂ ਨੇ। ਇਸੇ ਕਰਕੇ ਹਰਸਿਮਰਤ ਕੌਰ ਨੇ ਬਾਦਲ ਨੇ ਬੀਬਾ ਬਾਦਲ ਨੇ ਵੀ ਅਸਤੀਫਾ ਦਿੱਤਾ ਆ, ਬਹੁਤ ਲੇਟ ਦਿੱਤਾ ਆ। ਚਲੋ ਆਪਣੇ ਆਪ ਨੂੰ ਉਹਨੇ ਸ਼ਹੀਦ ਕਰਾਰ ਕਰਨ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਇਹਦਾ ਕਿੰਨਾ ਅਸਰ ਪਾ ਸਕਦੀ ਆ ਇਹ ਵੀ ਦੇਖਣਾ। ਲੇਕਿਨ ਕਾਂਗਰਸ ਸਰਕਾਰ ਜਿਹੜੀ ਆ ਉਹ ਕਾਂਗਰਸ ਕਿਸਾਨਾਂ ਦੇ ਨਾਲ ਖੜੀ ਆ, ਉਹ ਖੜੀ ਰਹੇਗੀ। ਵੇਖੋ ਜਿਹੜਾ ਸੈਂਟਰ ਸਰਕਾਰ ਨੇ ਕਾਲਾ ਕਾਨੂੰਨ ਲਿਆਂਦਾ, ਉਹਦੇ ਪ੍ਰੋਟੈਸਟ ਦੇ ਵਿੱਚ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਕਾਂਗਰਸ ਪਾਰਟੀ ਚਟਾਨ ਦੇ ਵਾਂਗ ਖੜੀ ਆ। ਜਿੰਨਾ ਚਿਰ ਕਾਲਾ ਕਾਨੂੰਨ ਵਾਪਸ ਨਹੀਂ ਲਿਆ ਜਾਂਦਾ, ਉਹਨਾਂ ਚਿਰ ਇਸੇ ਤਰ੍ਹਾਂ ਰੋਸ ਧਰਨੇ ਜਾਰੀ ਰਹਿਣਗੇ ਵਾਪਸ ਕਰਾਉਣ ਤੱਕ। ਸਨੀ ਦਿਓਲ ਵੀ ਕਹਿ ਰਿਹਾ ਕਿ ਬਹੁਤ ਵਧੀਆ ਕਾਨੂੰਨ ਹੈ। ਦੇਖੋ ਸਨੀ ਦਿਓਲ ਨੂੰ ਕੋਈ, ਸਨੀ ਦਿਓਲ ਜਿਹੜਾ ਆ ਕੋਈ ਨਾ ਪੋਲੀਟੀਕਲ ਬੰਦਾ, ਨਾ ਉਹ ਕਿਸਾਨ ਹੀ ਹੈ, ਨਾ ਉਹਨੂੰ ਖੇਤੀਬਾੜੀ ਦਾ ਪਤਾ। ਉਹਨੂੰ ਕੀ ਪਤਾ ਕਣਕ ਕਦੋਂ ਬੀਜੀ ਜਾਂਦੀ, ਵੱਡੀ ਕਦੋਂ ਜਾਂਦੀ ਆ, ਅਤੇ ਕੀ ਕੁਛ ਕਿਸਾਨ ਦੀਆਂ ਪ੍ਰੋਬਲਮ ਨੇ ਉਹਨੂੰ ਬਿਲਕੁਲ ਕੋਈ ਪਤਾ ਨਹੀਂਗਾ। ਉਹ ਜੋ ਮਗਰ ਚਾਬੀ ਦਿੰਦੇ ਨੇ ਉਹਨਾਂ ਕੋਲ ਬੋਲ ਲੈਂਦਾ। ਜੇ ਆਰਡੀਨੈਂਸ ਰੱਦ ਨਹੀਂ ਕੀਤਾ ਜਾਂਦਾ, ਨਹੀਂ ਕੀਤਾ ਜਾਂਦਾ, ਉਹਨਾਂ ਚਿਰ ਸਾਡੇ ਜਿਹੜੇ ਰੋਸ ਪ੍ਰਦਰਸ਼ਨ ਜਾਰੀ ਰਹਿਣਗੇ। ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਬੜੀ ਚੰਗੀ ਗੱਲ ਹੈ ਕਿ ਜਿਹੜੇ ਲੋਕ ਜਿਹੜੇ ਆ ਉਹ ਇਹਨਾਂ ਦਾ ਬੀਜੇਪੀ ਸਰਕਾਰ ਦਾ, ਮੋਦੀ ਸਰਕਾਰ ਦਾ ਵਿਰੋਧ ਕਰ ਰਹੇ ਨੇ, ਅਤੇ ਆਉਣ ਵਾਲਾ ਸਮਾਂ ਅਸੀਂ ਸਮਝਦੇ ਹਾਂ ਵੀ ਸ਼ਾਇਦ ਉਹ ਜਿਹੜੀ ਬੇਵਕੂਫੀ ਉਹਨੇ ਸਾਡੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਕਰ ਲਈ ਆ, ਸ਼ਾਇਦ ਵਾਪਸ ਲੈ ਲਏ ਬਿੱਲ। ਸਾਡੇ ਜਿਹੜੇ ਪ੍ਰੋਟੈਸਟ ਆ, ਜਿੰਨਾ ਤੱਕ ਉਹ ਵਾਪਸ ਨਹੀਂ ਲੈਂਦਾ, ਅਸੀਂ ਰੋਜ਼ ਦੇ ਰੋਜ਼ ਕੋਈ ਨਾ ਕੋਈ ਨਵਾਂ ਪ੍ਰੋਟੈਸਟ ਕਰਾਂਗੇ, ਜਿਹਦੇ ਨਾਲ ਉਹਦੇ ਕੰਨਾਂ 'ਚ ਜੂ ਸਰਕੇ ਵੀ ਇਹ ਲੋਕ ਜਿਹੜੇ ਆ ਕਿਸਾਨ ਜਿਹੜੇ ਸੜਕਾਂ ਦੇ ਇੱਥੇ, ਕਿਉਂਕਿ 90% ਲੋਕ ਕਿਸਾਨ ਰਹਿੰਦੇ ਆ, ਅਤੇ ਕਿਸਾਨ ਸਾਰਾ ਸੜਕਾਂ ਦੇ ਉੱਤੇ ਆਪਣੇ ਘਰ 'ਚ ਰੋ ਰਿਹਾ, ਕੋਈ ਕਿਸਾਨ ਸੜਕਾਂ 'ਤੇ ਰੋ ਰਹੇ ਆ। ਉਹਨਾਂ ਦੀ ਜਿਹੜੀ ਪੰਜਾਬ ਸਰਕਾਰ ਆ ਸਾਡੀ ਮੌਜੂਦਾ, ਉਹ ਕਿਸਾਨਾਂ ਦਾ ਪੂਰਾ ਸਾਥ ਦੇ ਰਹੀ ਹੈ। ਸੈਂਟਰ ਗਵਰਨਮੈਂਟ ਕਹਿੰਦੀ ਹੈ ਕਿ ਇਹ ਜਿਹੜਾ ਆਰਡੀਨੈਂਸ ਹੈ ਇਹ ਸਰਕਾਰ ਕਿਸਾਨਾਂ ਦੇ ਹਿਤਾਸ਼ੀ ਹੈ। ਵੇਖੋ ਜੇ ਕਿਸਾਨਾਂ ਦੇ ਹਿਤਾਸ਼ੀ ਹੁੰਦਾ ਤਾਂ ਕਿਸਾਨ ਰੋਂਦਾ ਕਿਉਂ? ਕਿਸਾਨ ਤਾਂ ਸੜਕਾਂ 'ਤੇ ਜਿਹੜਾ ਉਜੜਿਆ ਫਿੰਡੇ ਅੱਜ ਦੀ ਡੇਟ 'ਚ। ਪੰਜਾਬ ਹਰਿਆਣਾ ਜਿਹੜਾ ਇਹ ਦੋਨੇ ਜਿਹੜੇ ਸਟੇਟਾਂ ਸਭ ਤੋਂ ਵੱਧ ਉਤਪਾਦਨ ਕਰਦੀਆਂ, ਦੋਨੇ ਸਭ ਤੋਂ ਵੱਧ ਰੋ ਰਹੀਆਂ।
तो इन्होंने भी बेनती की है कि जे तुम लाना ही है पहला बाकी सारिया स्टेटा वेख लो मनिया छब्बिया की हूँ फिर जो सू तिना साल बाद चंगा लगेगा अं तो आ जाएंगे पर धक्का ना करो केंद्र सरकार ने बिना कई गल तो उन्होंने मच्योरिटी उत्तर पूरी उस ढंग के नाल उन्होंने फट के सारा बिल पास करके बेड़ा गर्क करता पंजाब का हरियाणा का। प्राइम मुद्दे लिए गुरदासपुर तो जतेंद्र कुंदल की रिपोर्ट।